we have today going to tell you about all these diseases in the next span of a few hours. So I would request all of you to give your full attention, unbridled attention to what is going to be told to you today. If we talk about why we are talking about NCDs now, DFPOs ka zyadatar samay, as I understand, maternal and child health program de vich nikal jata. ਬਟ ਕਮਿਊਨਿਟੀ ਦੇ ਵਿੱਚ ਅਗਰ ਅੱਜ ਆਪਾਂ ਜਾਈਏ ਤੇ ਜਿੰਨੀ ਤਵੱਜੋ ਮੈਟਰਨਲ ਐਂਡ ਚਾਈਲਡ ਹੈਲਥ ਦੀ ਹੈਗੀ ਹੈ ਚੇਂਜਡ ਡਿਜ਼ੀਜ਼ ਪੈਟਰਨ ਦੇ ਕਾਰਨ ਉਨੀ ਤਵੱਜੋ ਐਨਸੀਡੀਜ਼ ਦੀ ਹੋ ਗਈ ਹੈ ਅਸੀਂ ਸਭ ਨੇ ਅਖਬਾਰਾਂ ਦੇ ਵਿੱਚ ਪੜ੍ਹਿਆ ਹੋਏਗਾ ਬਹੁਤ ਵਾਰੀ ਆਉਂਦਾ ਇੰਡੀਆ ਇਜ਼ ਦੀ ਕੈਪੀਟਲ ਫੋਰ ਡਾਇਬਟੀਜ਼ ਇਫ ਵੀ ਟਾਕ ਅਬਾਊਟ ਦੀ ਕੈਂਸਰਸ We all know cervical cancer is the most commonest cancer in the world. And the most amusing thing is that this is the cancer which is easily detectable and which can be controlled. So any death happening because of the cervical cancer is an opportunity missed. Missed not only by the patient but the system as a whole. If we talk about stroke, we all know har cheez har jagah de utte nahi ho sakti. We all agree with this. Har dur darade da jehda sada pind hega, jehda sada border area hega, agar assi utthe kahiye ki sab facilities available honge, oh kadi nahi hoega. Even developed world de vich vi agar aapa chale jaiye te utthe vi unna de locus hege ne development de. ਆਸ-ਪਾਸ ਦਾ ਜੋ ਪੈਰੀਫਰਲ ਏਰੀਆ ਹੈਗਾ ਉਹ ਉਸੇ ਤਰੀਕੇ ਦੇ ਨਾਲ ਹੈਗਾ ਇਟ ਗੈਟਸ ਰੈਫਰਡ ਟੂ ਦੈਟ ਪਾਰਟੀਕੂਲਰ ਲੋਕਸ ਸੋ ਇਥੇ ਵਾਟ ਵੀ ਆਰ ਟ੍ਰਾਈਂਗ ਟੂ ਡੂ ਇਜ਼ ਕਿ ਅਸੀਂ ਇੰਨੀ ਕੁ ਕਪੈਸਿਟੀ ਦਾ ਆਪਣੇ ਉੱਥੇ ਜਿਹੜਾ ਵੀ ਸਟਾਫ ਅਵੇਲੇਬਲ ਹੈ ਉਸਦੀ ਬਿਲਡ ਕਰ ਸਕੀਏ ਕਿ ਅਗਰ ਕੋਈ ਪੇਸ਼ੈਂਟ ਐਮ ਆਈ ਦਾ ਜਾਂ ਸਟ੍ਰੋਕ ਦਾ ਆਇਆ ਹੈਗਾ ਤਾਂ ਜੋ ਅਸੀਂ ਵਾਟ ਵੀ ਲੇਬਲ ਐਜ਼ ਅ ਗੋਲਡਨ ਆਰ ਉਸ ਗੋਲਡਨ ਆਰ ਦੇ ਵਿੱਚ ਜੋ ਉਸਨੂੰ ਇਨੀਸ਼ੀਅਲ ਇੰਟਰਵੈਂਸ਼ਨ ਦੇਣੀ ਆ ਉਹ ਦੇ ਕੇ ਸਟੇਬਲਾਈਜ਼ ਕਰਕੇ ਉਸ ਨੂੰ ਰੈਫਰ ਕੀਤਾ ਜਾ ਸਕੇ ਐਂਡ ਦੈਟ ਇਜ਼ ਵਾਟ ਦ ਪ੍ਰੋਜੈਕਟ ਆਫ ਸਟੈਮੀ ਇਜ਼ ਆਲ ਅਬਾਊਟ ਵੀ ਆਰ ਆਲਸੋ ਟ੍ਰਾਈਂਗ ਟੂ ਫੋਕਸ ਅਪਾਨ ਦੀ ਸਟ੍ਰੋਕ ਰੇਡੀ ਯੂਨਿਟਸ ਬੋਥ ਆਰ ਕੁਆਇਟ ਇੰਟਰ ਰਿਲੇਟਡ ਔਨ ਦੀ ਸਟ੍ਰੋਕ ਰੇਡੀ ਯੂਨਿਟਸ ਇਨ ਆਲ ਦੀ ਡਿਸਟ੍ਰਿਕਟਸ ਐਂਡ ਦੀ 75-25 ਸਟ੍ਰੈਟਜੀ ਐਸ ਵੀ ਸਪੋਕ ਅਬਾਊਟ that every third individual in our state is suffering from hypertension so we need to have some target before us that as a result of my interventions I would reduce the incidence of this particular disease by this quantity this amount in the next this time but I would request ki ye sariya cheeza tad hi possible ho paangiya see government on its part is doing its effort it's giving us a vision it's giving us a road map it's giving us a strategy implementation ta assi sab ne milke karni hai it's giving us the funds
ਉਸਨੂੰ ਕਿਸ ਤਰੀਕੇ ਦੇ ਨਾਲ ਆਪਟੀਮਲੀ ਯੂਟੀਲਾਈਜ਼ ਕਰਨਾ ਹੈਗਾ ਤਾਂ ਕਿ ਮੈਕਸਿਮਮ ਬੈਨੀਫਿਟ ਸਭ ਤੋਂ ਜ਼ਿਆਦਾ ਪਾਪੂਲੇਸ਼ਨ ਨੂੰ ਪਹੁੰਚ ਸਕੇ, ਦੈਟ ਵਿਲ ਡਿਪੈਂਡ ਔਨ ਆਲ ਆਫ ਅਸ। ਸੋ ਐਜ਼ ਅ ਮੇਜਰ ਸਟੇਕ ਹੋਲਡਰ, ਡਾਕਟਰਸ ਬੀਇੰਗ ਦੀ ਮੇਜਰ ਸਟੇਕ ਹੋਲਡਰਸ, DFPOs being the implementing nodal individuals in the districts, I would request ki tusi sare aaj di is capacity building workshop de vich changi tarah participate karo, koi bhi doubt jekar tuhade mind de vich hai ga usnu clarify karo, prepare a strategy for your districts, I am sure many of you already would have a strategy. Prepare a strategy for your district ke pura jo NCT da spectrum hega isnu kis tarike de naal incidence nu reduce karna hega, so that jo si aspire karde ha the goal of a healthy society, we could achieve that. And let me tell you, agar apa eh kahiye ki yaar apne ghar de vich eh nahi hega, ਦੂਸਰੇ ਦੇ ਘਰ ਦੇ ਵਿੱਚ ਹੈਗਾ ਤੇ ਤਦ ਤੱਕ ਵਰੀ ਕਰਨ ਦੀ ਲੋੜ ਨਹੀਂ ਹੈ, ਦੈਨ ਵੀ ਆਰ ਮਿਸਟੇਕਨ, ਕਿਉਂਕਿ ਜੋ ਅੰਡਰਲਾਈਨ ਫੈਕਟਰਸ ਹੈਗੇ ਨੇ ਪੂਰੀ NCDs ਦੇ, ਵੀ ਆਲ ਨੋ ਦੈਟ ਉਹ ਸਭੀ ਨੂੰ ਇਕੁਅਲੀ ਅਫੈਕਟ ਕਰ ਰਹੇ ਨੇ, ਵੈਦਰ ਦੈਟ ਇਜ਼ ਅਨਹੈਲਦੀ ਈਟਿੰਗ ਹੈਬਿਟਸ, ਵੈਦਰ ਦੈਟ ਇਜ਼ ਅ ਸੀਡੈਂਟਰੀ ਲਾਈਫ ਸਟਾਈਲ, ਵੈਦਰ ਦੈਟ ਇਜ਼ ਅ ਸਮ ਸਬਸਟੈਂਸ ਯੂਜ ਡਿਸਆਰਡਰ, ਚਾਹੇ ਅਲਕੋਹਲ ਦਾ ਹੋਵੇ ਚਾਹੇ ਟੋਬੈਕੋ ਦਾ ਹੋਵੇ, ਐਂਡ ਦੈਨ ਦੇਰ ਇਜ਼ ਐਨ ਇੰਟਰ ਲਿੰਕੇਜ ਬਿਟਵੀਨ ਆਲ ਦੀ NCDs, ਐਂਡ ਦੈਨ ਦੇਰ ਇਜ਼ ਅ ਫੈਮਿਲੀਅਰ ਇੰਸੀਡੈਂਟਸ ਇਨ ਦੀਜ਼ NCDs। ਸੋ ਇੱਕ ਬਹੁਤ ਹੀ ਕੋਹੈਰੈਂਟ ਸਿਸਟਮੈਟਿਕ ਸਟਰੈਟਜੀ ਸਾਡੀ ਤਰਫੋਂ ਸਭ ਨੂੰ ਡਿਵੈਲਪ ਕਰਨ ਦੀ ਲੋੜ ਹੈ ਤਾਂ ਕਿ ਇਸਨੂੰ ਕੰਟਰੋਲ ਕਰ ਸਕੀਏ। ਮੈਨ ਪਾਵਰ ਹੈਗੀ ਹੈ ਉੱਥੋਂ ਦੀ ਲੈ ਕੇ ਹਾਈਐਸਟ ਲੈਵਲ ਤੱਕ ਸਭੀ ਨੂੰ ਇਨਵੋਲਵ ਕਰਨਾ ਬਹੁਤ ਜ਼ਰੂਰੀ ਹੈ, ਵੈਦਰ ਦੇ ਆਰ ਦੀ CHOs ਜਿਨ੍ਹਾਂ ਨੇ ਸਕਰੀਨਿੰਗ ਕਰਨੀ ਹੈਗੀ, ਵੈਦਰ ਦੇ ਆਰ ਮੈਡੀਕਲ ਆਫਿਸਰਸ, ਵੈਦਰ ਦੇ ਆਰ ਫੀਲਡ ਵਰਕਰਸ ਲਾਈਕ ANM ਔਰ ਦੀ ਆਸ਼ਾ ਵਰਕਰਸ। ਸੋ ਵਿਦ ਦੀਸ ਰਿਮਾਰਕਸ, ਆਲ ਦੀਸ ਵਰਕਸ਼ਾਪਸ ਆਰ ਬੀਂਗ ਆਰਗੇਨਾਈਜ਼ਡ ਵਿਦ ਅ ਲੋਟ ਆਫ ਐਫਰਟ, ਐਂਡ ਆਈ ਵੁੱਡ ਰਿਕੁਐਸਟ ਆਲ ਆਫ ਯੂ ਟੂ ਟੇਕ ਦੀ ਫੁੱਲ ਐਡਵਾਂਟੇਜ ਆਫ ਦਿਸ ਵਰਕਸ਼ਾਪ। With these remarks, I am very thankful to Dr. Sandeep Gill, Dr. Ashu for making all the efforts to organize this workshop, and I am sure that this workshop will be a great learning opportunity for all of you. Thank you. ਦੇਖਿਆ ਹੋਵੇਗਾ ਕਿ ਬਲੱਡ ਪ੍ਰੈਸ਼ਰ ਦੇ ਸ਼ੂਗਰ ਦੇ ਇਲਾਜ ਲਈ ਵੀ ਕੋਈ ਕਿਸੇ ਪਿੰਡ ਜਾ ਰਿਹਾ, ਕੋਈ ਮਾਲੀ ਦਵਾਈ ਦੇ ਰਿਹਾ, ਕੋਈ ਸੰਤ ਦਵਾਈ ਦੇ ਰਿਹਾ, ਕਿਉਂਕਿ ਅਸੀਂ ਇੱਕ ਅਵਾਇਡ ਕਰਦੇ ਹਾਂ ਇਹਨਾਂ ਚੀਜ਼ਾਂ ਨੂੰ ਕਿ ਸਾਨੂੰ ਮੈਡੀਸਨ ਦੇ ਜੋ ਆ ਗਿਆ ਕਿ ਹਾਂ ਇਹਦੇ ਸਾਈਡ ਇਫੈਕਟ ਐਲੋਪੈਥੀ ਦੇ ਬਹੁਤ ਜ਼ਿਆਦਾ, ਸਟਿਕ ਨਹੀਂ ਕਰ ਪਾਉਂਦੇ, ਲੰਬਾ ਸਮਾਂ ਟ੍ਰੀਟਮੈਂਟ ਨਹੀਂ ਲੈ ਪਾਉਂਦੇ, ਅਤੇ ਸਾਡੀ ਹਮੇਸ਼ਾ ਇੱਕ ਸਾਡੀ ਜਨਤਾ ਦੀ ਪਾਪੂਲੇਸ਼ਨ ਦੀ ਵੀ ਪੜ੍ਹਿਆ ਲਿਖਿਆ ਦੀ ਵੀ ਟੈਂਡੈਂਸੀ ਇਹ ਹੋ ਜਾਂਦੀ ਹੈ ਕਿ ਕਿਸੇ ਤਰ੍ਹਾਂ ਦਵਾਈ ਬੰਦ ਹੋ ਜਾਵੇ। ਪਰ ਮੈਂ ਇੱਥੋਂ ਤੱਕ ਦੇਖਿਆ ਕਿ ਵੈਲ ਐਜੂਕੇਟਡ ਲੋਕ ਹੈ ਉਹ ਉੱਥੇ ਫਰੀਦਕੋਟ ਮਾਲੀ ਤੋਂ ਦਵਾਈ ਲੈਣ ਜਾ ਰਿਹਾ ਜੋ ਸ਼ੂਗਰ ਜੜੋਂ ਪੱਟ ਦੂਗਾ, ਉਹ ਬਲੱਡ ਪ੍ਰੈਸ਼ਰ ਜੜੋਂ ਪੱਟ ਦੂਗਾ। ਇਸ ਤਰ੍ਹਾਂ ਦੀਆਂ ਮਿਥਸ ਜਿਹਦੀ ਤਰ੍ਹਾਂ ਅਸੀਂ ਬ੍ਰੇਕ ਨਹੀਂ ਕਰ ਸਕਦੇ, ਜਾਂ ਸ਼ਾਇਦ ਇਹ ਪ੍ਰੋਗਰਾਮ ਇਨ ਲੈਟਰ ਐਂਡ ਸਪਿਰਿਟ ਅਸੀਂ ਇੰਪਲੀਮੈਂਟ ਵੀ ਨਹੀਂ ਕਰ ਪਾਵਾਂਗੇ ਅਤੇ ਪ੍ਰੋਬੇਬਲੀ ਇਹਦਾ ਕੋਈ ਇੰਪੈਕਟ ਵੀ ਨਹੀਂ ਆਏਗਾ। ਹਾਈਪਰਟੈਂਸ਼ਨ ਅਸੀਂ ਕਿੰਨੀ ਕੰਟਰੋਲ ਕਰ ਸਕੇ ਹਾਂ ਹੁਣ ਤੱਕ ਫਿਗਰਸ ਆਰ ਰਿਮੇਨ ਟੂ ਬੀ ਸੀਨ। ਔਰ ਜੇ ਕੈਂਸਰ ਦਾ ਮੈਂ ਕਹਾਂ, ਜਿਸ ਤਰ੍ਹਾਂ ਅਸੀਂ ਕਹਿੰਦੇ ਹਾਂ ਕਿ ਕੈਂਸਰ ਇਜ਼ ਕਿਊਰੇਬਲ, ਕੈਂਸਰ ਇਜ਼ ਕਿਊਰੇਬਲ, ਪਲੀਜ਼ ਆਪਣੇ ਮਨ ਵਿੱਚ ਇੱਕ ਡੋਂਟ ਕੀਪ ਦਿਸ ਇੰਪਰੈਸ਼ਨ ਟੂ ਮੇਜਰ ਐਕਸਟੈਂਟ ਟੂ ਲਾਰਜਰ ਐਕਸਟੈਂਟ ਕੈਂਸਰ ਇਜ਼ ਨੋਟ ਕਿਊਰੇਬਲ। ਠੀਕ ਹੈ, ਉਹਦਾ ਟ੍ਰੀਟਮੈਂਟ ਆਸਾਨ ਹੋ ਜਾਂਦਾ ਜਦੋਂ ਅਸੀਂ ਪ੍ਰਾਇਮਰੀ ਲੈਵਲ 'ਤੇ ਪੜ੍ਹ ਲੈਂਦੇ ਹਾਂ
ਉਸਨੂੰ ਮਤਲਬ ਫਸਟ ਸਟੇਜ ਤੇ ਡਾਇਗਨੋਸ ਹੋ ਜਾਂਦਾ, ਟ੍ਰੀਟਮੈਂਟ ਹੋ ਜਾਂਦਾ, ਬਟ ਦੈਨ ਸਟਿਲ ਦੇਅਰ ਇਜ਼ ਅ ਪਰਸੈਂਟੇਜ ਜਿਹਨੂੰ ਅਸੀਂ ਕਿਉਰ ਨਹੀਂ ਕਰ ਪਾਉਂਦੇ. ਐਂਡ ਫਾਰ ਐਸ ਫਾਰ ਐਸ ਆਈ ਬ੍ਰੈਸਟ ਕੈਂਸਰ ਆਈ ਨੋ ਇਜ਼ ਈਵਨ ਆਫਟਰ ਐਵਰੀ ਮੋਡੈਲਿਟੀ ਅਸੀਂ ਪ੍ਰਾਇਮਰੀ ਸਟੇਜ ਤੇ ਵੀ ਉਹਦਾ ਟ੍ਰੀਟਮੈਂਟ ਕਰਦੇ ਤਾਂ 35% ਰੈਕਰੈਂਸ ਹੋਣੀ ਹੋਣੀ ਐਟ ਵਨ ਸਟੇਜ ਆਫ ਦ ਅਦਰ ਇਨ ਲਾਈਫ, ਮੇ ਬੀ ਆਫਟਰ 10 ਈਅਰ, ਮੇ ਬੀ ਆਫਟਰ 15 ਈਅਰ, ਦਿਸ ਇਜ਼ ਡਾਕੂਮੈਂਟਡ. ਸੋ ਸਾਡਾ ਜੋ ਮੇਨ ਮੁੱਦਾ ਹੈ ਉਹਨੂੰ ਪ੍ਰਾਇਮਰੀ ਸਟੇਜ ਤੇ ਪੜ੍ਹਨ ਦਾ ਇਹੀ ਹੈ ਕਿ ਪੇਸ਼ੈਂਟ ਦੀ ਜਿਹੜੀ ਮੋਰਟੈਲਿਟੀ ਮੋਰਬਿਡਿਟੀ ਘੱਟ ਜਾਏ, ਉਹਨੂੰ ਸਰਵਾਈਵਲ ਦਾ ਕੋਈ ਚੰਗਾ ਕੁਆਲਿਟੀ ਟਾਈਮ ਮਿਲ ਜਾਏ ਜਿਉਣ ਵਾਸਤੇ. ਕਿਉਂਕਿ ਜਦੋਂ ਥਰਡ ਸਟੇਜ ਜਾਂ ਫੋਰਥ ਸਟੇਜ ਹੁੰਦਾ ਹੈ ਦੈਟ ਇਜ਼ ਜਸਟ ਪ੍ਰੋਲੋਂਗੇਸ਼ਨ ਆਫ ਲਾਈਫ, ਉਹਦੇ 'ਚ ਕੁਆਲਿਟੀ ਕੁਛ ਨਹੀਂ. ਮੋਸਟ ਆਫ ਦ ਟਾਈਮ ਪੇਸ਼ੈਂਟ ਇਜ਼ ਇਨ ਹੋਸਪਿਟਲ, ਕੋਈ ਰੇਡੀਓਥੈਰੇਪੀ ਲੈ ਰਿਹਾ, ਕੋਈ ਕੀਮੋਥੈਰੇਪੀ ਲੈ ਰਿਹਾ, ਬੈੱਡ ਰਿਡਨ ਹੈ, ਹੋਲ ਫੈਮਿਲੀ ਇਜ਼ ਸਫਰਿੰਗ. ਸੋ ਟੂ ਅਵਾਇਡ ਦੈਟ ਸਫਰਿੰਗ ਇਨ ਦਾ ਫੈਮਿਲੀ, ਕਿ ਫੈਮਿਲੀ ਮੈਂਬਰ ਦੀ ਵੀ ਪ੍ਰੋਡਕਟੀਵਿਟੀ ਨਾ ਘਟੇ ਔਰ ਪੇਸ਼ੈਂਟ ਦੀ ਆਪਣੀ ਸਫਰਿੰਗ ਵੀ ਘਟੇ, ਇਸ ਲਈ ਜ਼ਰੂਰੀ ਹੈ ਉਹ ਅਰਲੀ ਸਟੇਜ ਤੇ ਡਾਇਗਨੋਸ ਕਰਨਾ ਤੇ ਅਰਲੀ ਸਟੇਜ ਤੇ ਉਹਨੂੰ ਟ੍ਰੀਟਮੈਂਟ ਕਰਨਾ. ਤਾਂ ਤੁਸੀਂ ਵੀ ਪਲੀਜ਼ ਇਸ ਚੀਜ਼ ਵੱਲ ਧਿਆਨ ਦਿਓ, ਥੋੜ੍ਹਾ ਕੌਨਸ਼ੀਅਸ ਹੋ ਕੇ ਆਪਣੀਆਂ ਟੀਮਾਂ ਨੂੰ ਮੋਟੀਵੇਟ ਕਰਦੇ ਰਹੋ ਕਿ ਅਰਲੀ ਸਟੇਜ ਤੇ ਅਸੀਂ ਉਹਨੂੰ ਡਾਇਗਨੋਸ ਕਰ ਸਕੀਏ. ਦੀਜ਼ ਆਰ ਨੋਟ ਦਾ ਓਨਲੀ ਟੂਲ, ਜਿਹਦਾ ਜਨਰਲ ਪਾਪੂਲੇਸ਼ਨ ਦੀ ਸਕਰੀਨਿੰਗ ਹੈ. ਅਦਰਵਾਈਜ਼ ਇਫ ਯੂ ਵਾਂਟ ਟੂ ਗੋ ਫਾਰ ਪੈਪ ਸਮੀਅਰ ਔਰ ਪੇਸ਼ੈਂਟ ਥੋੜ੍ਹਾ ਬਹੁਤ ਅਫੋਰਡਿੰਗ ਹੈ ਜਿਹੜਾ ਪੈਪ ਕਰ ਸਕਦਾ, ਗੋ ਅਹੈਡ ਵਿਦ ਪੈਪ, ਵਾਇਆ ਇਜ਼ ਨੋਟ ਦ ਐਂਡ. ਐਂਡ ਇਨ ਕੇਸ ਐਨੀ ਸਰਜਨ ਔਰ ਐਨੀ ਬਾਡੀ ਵਾਂਟ ਟੂ ਐਡਵਾਈਜ਼ ਮੈਮੋਗ੍ਰਾਫੀ ਟੂ ਅ ਪੇਸ਼ੈਂਟ, ਡੋਂਟ ਹੈਸੀਟੇਟ, ਥਰਮਲ ਸਕਰੀਨਿੰਗ ਇਜ਼ ਨੋਟ ਦ ਐਂਡ. ਐਂਡ ਓਵਰਆਲ ਤਾਂ ਚਲੋ ਸਾਡੇ ਡਾਕਟਰ ਖੁਦ ਹੀ ਕਰ ਰਹੇ ਆ, ਦਿਸ ਇਜ਼ ਮਾਈ ਸੁਜੈਸ਼ਨ ਟੂ ਯੂ. ਥੈਂਕ ਯੂ. Counts to 35% of the overall death globally, and in India we have 27% of the death because of the cardiovascular disease. Cancers 9.3 million and 7.5% deaths globally, 11% deaths in India. Diabetes 1.5 million and 2.7% globally and 3% deaths. As we all understand, diabetes is the slow poisoning disease, okay, which is, you know, wood and all that husk and everything. So, 25% reduction in the prevalence of hypertension, which we are doing in the state with the help of INCI, and then 80% availability of affordable basic technologies and essential medicines that require hypertension.